तो जी हसिकाल जी सारिआं नूं, टाइम हो गया भाई 11 बजे का, अज फिर घंटी बज गई, चले अज फिर औरिस्तान नूं, ते मिलो इधर इंदरजीत नूं। सत श्री अकाल सारे दोस्तां नूं, मैं इंदरजीत सिंह नवां शहर तों, पिंड कड़ा, पिंड सूरापुर अपना जी, पिंड सूरापुर, सूरापुर, सूरापुर गुरकृपाल सूरापुरी, सूरापुर, हां कलाकार गुरकृपाल सूरापुरी। अच्छा थोड़े पिंड दा ओ? सूरापुर दा ही आ, ओदा हैगा गाना, गाना सुना दे हुण। इश्के दियां चोटां ने जो दिल ते लगियां ने, एह दर्द बड़े पैड़े ताइयो अखियां बगियां ने। बस ठीक है, लो जी भाई असीं क्या कानू इटालियन कट्ठे करने आ, ताई उरे तक गीत सुनाया तुहानू इक पैरे ही, ठीक नी? बिलकुल पहला तो फसे गए थे पैसे एक हो गया चल चलिए। लो जी भाई आ बिल्डिंग है, मूर्तियां मारते होना जा बैठना मुठने। लो जी भाई इत्थे मार्केट आ, आले दाले दुकाना जी, बाकी मिलो जस नू। जस कदा बहुत वधिया जस ने भाई, पग गड्डी अज ते पग बन के जाना, टावरा मुंडे दिने टोपी लेके रखदा है, हैं ये टोपी लेके रखदा, अज बनी भी पग, बाकी घूम दे इटली दी गलियां च, पहला पंजाब दी गलियां च घूम दे, हुण इटली दी गलियां च घूम दे, मार्केट आई यार घट खुली हुई, अज तो अरबरे वाला काम ही होया, असीं कहंदे आ अरबरे आ कि सरदेनी आ अरबरे आ, है ना, अरबरे आ पिंड दा नाम आ, ते सरदेनी आ हैगा स्टेट दा नाम, है ना, स्टेट आ जिला सारा कुछ इंदरजीत गया वा दुकान च, पाकिस्तानी भाई ने छट के आए थे, वो आया दूई बार, उन्हें पता नहीं था, मैं भाई पहली दूई बार आया, मैं भी मेरे भजन लोकेशन पई है दुकान दी, बाई दी पाकिस्तानी दी, ते मिलाउने आ बाई नाल अंदर जाके। लो जी भाई आ गए आपां दुकान अंदर बाई दी, ते बाकी उरे करियाने दा सारा समान मिलदा, ते बाकी इंदरजीत लग्गिया वा पैसे पाउण इंडिया नूं, हैं, ते वीर को पैसे सारा काम हुंदा आपणा, इंडियन पाकिस्तानी वीर आउंदे, ते मिलो इधर वीर नूं, क्या हाल है वीर जी? अस्सलाम वालेकुम, क्या हाल है वीर जी? ठीक है अल्हम्दुलिल्लाह, कैसे चलता है काम? बढ़िया शुक्र अल्हम्दुलिल्लाह, इंडियन भाई आते हैं, पाकिस्तानी, बंगाली, सारे हमने भी यहाँ पे आ। चलो कितों हो भाई पाकिस्तान तो? मैं पाकिस्तान जेपी के खैबर पख्तूनख्वा समाधि से, ठीक है, और मैं डॉक्टर हूँ, MBBS किया हुआ है, यहाँ पे आपको पता है भाई होता है, हाँ। तो वो पाकिस्तान गया है तो फिर मैं ही आता रहता हूँ। अच्छा डॉक्टरी करी हुई थी? मैं अभी इधर आऊंगा तो इटालियन सीखनी है और फिर आगे के जो एग्जाम होगा, फिर आए इटालियन? आया तो मैं बहुत पहले हूँ, हाँ। लेकिन पढ़ता रहता, मैं चला जाता था यहाँ से। अच्छा, तो अभी फिर आए इटालियन सीखेंगे, फिर इधर जॉब करेंगे इंशाल्लाह। ठीक है, बढ़िया बढ़िया। चलो बाकी कोई अपना इधर एरिया च आया तब भाई दी दुकान पर जरूर आयो, ठीक नहीं, अपना इंडियन खाना दाना सारा मिलता समान, करियाने का कोई भी समान लेना हो, इंडिया नू पैसे पाउणे हो, रिया, मनीग्राम, मनी ट्रांसफर, सारा कुछ बाई को चलदा, बाकी बाहरों दिखाउंदा।
ਬਾਹਰੋਂ ਲੋਕੇਸ਼ਨ ਦੁਕਾਨ ਦੀ ਹੈ, ਸਾਰੀਆਂ ਏਦਾਂ ਦੀਆਂ ਹੀ ਦੁਕਾਨਾਂ। ਤੇ ਇਹ ਆ ਬਾਈ ਦੀ ਰਾਜਾ ਬਾਜ਼ਾਰ। ਭਾਜੀ ਰੀਚਾਰਜ ਵੀ ਕਰ ਦਿੰਦੇ ਆ ਆਪਣਾ ਮੋਬਾਈਲ ਸਿਮ ਨੰਬਰ ਕਰਾਉਣਾ ਮੈਂ ਆਪਣਾ ਇਟਾਲੀਅਨ। ਬਸ ਠੀਕ ਆ, ਮੈਂ ਤਾਂ ਦੇਖਦਾ ਬਸ ਮੈਂ ਕਰਾਉਣਾ ਆਪਣਾ ਇਟਾਲੀਅਨ ਦਾ ਰੀਚਾਰਜ। ਚੱਲ ਬਾਹਰ ਤੇ ਪੋਸਟਰ ਦੇਖਿਆ, ਮੈਨੂੰ ਇਹ ਵੀ ਪਤਾ ਲੱਗ ਗਿਆ ਰੀਚਾਰਜ ਹੋ ਜਾਂਦਾ। ਠੀਕ ਹੈ ਲੋ ਜੀ ਬਾਈ, ਏਦਾਂ ਦੀ ਮਾਰਕੀਟ ਆ ਤੇ ਇੱਧਰ ਰੈਸਟੋਰੈਂਟ ਆ ਆਲੇ ਦੁਆਲੇ ਦੋਨਾਂ ਸਾਈਡ, ਜਿੱਦਾਂ ਬਾਈ ਪੁਰਾਣੀਆਂ ਦੁਕਾਨਾਂ ਹੀ ਆ, ਬਸ ਪੁਰਾਣੇ ਬਾਜ਼ਾਰ ਚ ਉਦਾਂ ਹੀ ਰੱਖੇ ਹੋਏ ਇਹਨਾਂ ਨੇ ਸਾਰੇ। ਲੋ ਜੀ ਬਾਈ ਇੱਕ ਜਹਾਜ਼ ਲਿਆਂਦਾ ਇਹਨਾਂ ਨੇ ਹੋਰ, ਤੇ ਹੈ ਇਹ ਆਪਣਾ ਜਿਹੜਾ 35-11 ਉਹਨਾਂ ਨਾਲ ਦਾ ਉਹ ਆ, ਇਹਦੇ ਨਾਲ ਪਹਿਲਾਂ ਪਾਲੀਆ ਪਾਏ ਕਰਦੇ, ਪਾਲੀਆ ਵਾਸਤੇ ਇਹਦੇ ਨਾਲ ਤਾਂ ਹੋਰ ਲੈਂਦਾ ਪੁਰਾਣਾ। ਟਾਇਰ ਚੈੱਕ ਕਰੋ ਕਿਸੇ ਜੇ ਪਾਏ ਵੇ, ਤਾਰਾਂ ਵਾਲੇ ਚੱਕੇ ਪਾਏ ਵੇ ਹੁੰਦੇ ਦੇਖਣਾ ਸਾਈਕਲ ਨੂੰ, ਟਾਇਰ ਦੇਖ ਲਓ ਕਿਹਾ ਜਿਹਾ ਜਮਾਂ ਹੀ ਛੋਟਾ ਜਿਹਾ, ਬਾਕੀ ਇੰਜਣ ਦੇਖ ਲਓ 8 horsepower ਆ ਇਹ ਬਾਈ, 8 horsepower ਟਰੈਕਟਰ ਪੁਰਾਣਾ ਬਹੁਤ ਆ। ਖੋਲੀ ਵੀ ਹੋਈ ਜੀ, ਦੇਖ ਲੋ ਰੋਡ ਪਰ ਨੀ ਲੈ ਕੇ ਗਏ, ਲੱਦ ਕੇ ਹੀ ਲੈ ਕੇ ਗਏ ਇੱਕ ਦੂਬਾ ਦਾ, ਉਹਦਾ ਵੀ ਕੰਮ ਕਰਾਇਆ। ਟਾਇਰ ਤੁਹਾਨੂੰ 750 ਦੇ ਚਾਹੀਦੇ ਚੌੜੇ, 750 ਦੇ ਹੀ ਆ ਬਾਈ, ਪਹਿਲੀਆਂ ਜੀ 750 ਪਾਉਣ ਲੱਗ ਗਏ ਤੇ ਆਪਣੇ ਹੁਣ ਆਉਣ ਲੱਗੇ ਆ ਬੜੇ ਟਰੈਕਟਰਾਂ। ਟਾਇਰ ਗੈਪ ਦੇਖੋ ਮਗਰਾੜ ਚ ਕਿੰਨਾ ਹੈ, ਪਤਾ ਨਹੀਂ ਕਿਸੇ ਸਬਜ਼ੀਆਂ ਸੁਬਜ਼ੀਆਂ ਵਾਲੇ ਉਹਦੇ 'ਚ ਚਲਾਉਣਾ, ਡਿਸਟ੍ਰੀਬਿਊਟਰ ਵੀ ਲੱਗਿਆ ਵਾ ਇਹਨੂੰ। ਛਤਰੀ ਦੇਖੋ, ਟੀਨ ਟਾਇਰ ਟੀਨੇ ਰੱਖੀ ਵੀ ਉੱਪਰ, ਜਹਾਜ਼ ਦੇਖੋ ਖੜਾ ਉੱਪਰ, ਇੱਧਰ ਆ ਝੋਟਾ 30 ਕਿਲੋ ਦਾ ਵੇਟ, 300 ਕਿਲੋ 300 ਕੇਜੀ 3 ਕੁਇੰਟਲ ਦਾ ਵੇਟ ਆ ਬਾਈ ਇੱਕ ਸਾਈਡ, ਇਹਨਾਂ ਦਾ ਹੀ ਭਰਾ ਹੁਣ ਕਿੰਨਾ ਵਜਨ ਪਾਉਂਦੇ ਬਹੁਤ। ਲਓ ਜੀ ਬਾਈ ਆਹ ਇਹਨਾਂ ਦਾ ਡੱਗ ਫਾਰਮ ਚ ਲਾਇਆ ਹੈਗਾ, ਤੇ ਆਹ ਦੋ ਗੰਨਾਂ ਲਾਈਆਂ ਇੱਧਰ ਇੱਧਰ, ਇੱਧਰ ਦੇਖੋ ਜਵਾੜ ਖੜਾ ਜਵਾ ਖਿੱਚਣਾ ਵਾਲਾ ਟੈਂਕਰ, ਸ਼ਾਪਟਨ ਵਾਲੇ ਖਿੱਚਦਾ ਇਹ ਟੋਏ ਚ, ਉੱਥੇ ਜਿਹੜਾ ਟੋਆ ਵਾ ਇੱਧਰ ਡੰਗਰਾਂ ਵਾਲਾ, ਦੂਏ ਤੀਜੇ ਦਿਨ ਖਾਲੀ ਕਰਦੇ ਆ ਰੇਹ ਪਾਉਣ ਜਾਂਦੇ, ਫਿਰ ਖੇਤ ਚ ਐਂ ਭਰ ਕੇ ਐਂ ਖਣਾਇਆ ਹੁੰਦਾ ਬਾਈ ਸਪਰੇਅ ਨੂੰ, ਬਾਕੀ ਟੈਂਕਰ ਨੂੰ ਜਗਾੜ ਵਾ ਜੀ ਉਹ ਬਹੁਤ ਆ, ਦੇਖੋ ਕਿੱਡੀ ਮੋਟਰ ਲਾਈ ਜੀ ਉੱਪਰ ਆ ਮੋਟਰ, 6 ਇੰਚੀ ਆ ਖਿੱਚਦੀ ਗੋਆ, ਜੈਕ ਸਿਸਟਮ ਆ ਸਾਰਾ, ਵਾ ਬੰਦੇ ਨੇ ਵਿੱਚੇ ਬੈਠ ਕੇ ਕਰਨਾ ਜਾਂ ਪਿੱਛੇ ਬਟਨ ਦਿੱਤੇ ਗਏ ਜਾਂ ਬੰਦਾ ਹੇਠਾਂ ਉਤਰ ਕੇ ਕਰਨਾ ਹੋਵੇ ਹੇਠ ਉੱਪਰ, ਫੰਕਸ਼ਨ ਹੈ ਬਹੁਤ ਹੈ ਜੀ, ਲਿਫਟ ਦਾ ਹੇਠ ਉੱਪਰ ਦਾ ਟਰੈਕਟਰ ਅੱਗੇ ਪਿੱਛੇ ਮੋ ਕਰਨਾ ਉਹ ਵੀ ਆ, ਦੇਖੋ ਟਾਇਰਾਂ ਦੇ ਨਿਸ਼ਾਨ ਲਿੰਕਾਂ ਦੇ ਕਹੀ ਜੀ ਆ, 1.25 ਇੰਚੀ ਦੀ ਆ ਮੋਟੀ, ਹੁੱਕਾਂ ਜਮਾਂ ਹੌਲੀਆਂ, ਹੁੱਕਾਂ ਆਪਣੇ ਕੋਲ ਹੁੱਕਾਂ ਇਹਨਾਂ ਦੀਆਂ ਹੌਲੀਆਂ ਜਮਾਂ, ਬਾਕੀ ਆ PTO ਨਾਲ ਚਲਾਉਂਦੇ ਸਾਰੇ ਨੂੰ ਬਾਈ, ਪ੍ਰੈਸ਼ਰ ਪੱਟਾਂ ਹੀ ਬਹੁਤ ਲੱਗੀਆਂ ਹੋਈਆਂ ਜੱਟਾਂ ਵਾਲੀਆਂ, ਆਪਣੇ 3 ਆਉਂਦੀਆਂ ਪ੍ਰੈਸ਼ਰ ਦੇਖ ਲਓ, 3-4 ਤਾਂ ਇੱਧਰ ਪ੍ਰੈਸ਼ਰ ਵਾਲੀਆਂ, ਉੱਧਰ ਦੇਖ ਕਿੰਨੀਆਂ ਆਪਸ਼ਨ, 5-6 ਉੱਧਰ, ਬਾਕੀ ਬਿਜਲੀ ਵਾਲੇ ਪੰਪ ਅਲੱਗ ਆ ਅਤੇ ਆ ਪ੍ਰੈਸ਼ਰ ਵਾਲੇ ਦੂਏ ਅਲੱਗ ਆ, ਬ੍ਰੇਕਾਂ ਦੇ ਆ ਇਹ ਬਾਈ ਜਿਹੜੀਆਂ ਆਹ ਚੀਜ਼ਾਂ ਮੈਨੂੰ ਲੱਗਦਾ
ਇਹਨਾਂ ਨੂੰ ਪਿੱਛੇ ਵੀ ਬ੍ਰੇਕ, ਜੇ ਟਰੈਕਟਰ ਦੀ ਬ੍ਰੇਕ ਲਾਉਂਗੇ ਨਾਲ ਇਹ ਵੀ ਬ੍ਰੇਕ ਲੱਗਦੇ। ਟਾਇਰ ਦੇਖ ਲਓ ਕਿੱਡਾ ਕਲਾਸ ਦਾ ਟਰੈਕਟਰ ਆ। ਡੇਟ ਲਾਇਆ ਵਾ ਛੇ ਕੁਇੰਟਲ ਵਾਲਾ। ਇੱਧਰ ਤੇਲ ਵਾਲਾ ਟੈਂਕਰ ਨਾਲੇ ਯੂਰੀਏ ਵਾਲਾ, ਇਹਦੇ ਨਾਲ ਬਾਈ ਰਲਾਉਂਦੇ ਆ ਗੋਹਾ ਪੀਟੀਓ ਦੇ, ਉਹਦੇ ਨਾਲ ਪੱਖੇ ਨਾਲ। ਇਹ ਵੀ ਬਹੁਤ ਮੋਟਾ ਪੱਖਾ। ਟਰੈਕਟਰ ਵਾਲੀ ਬਾਈ ਤਰੱਕੀ ਜੀ ਨਾਲ, ਪਰ ਵਜਨ ਨੀ ਪਾਉਂਦੇ ਆਪਣੇ 50-60 ਹਾਊਸ ਪਾਵਰ ਟਰੈਕਟਰ ਮਗਰ 300-300 ਕੁਇੰਟਲ ਗੰਨਾ ਪਾ ਲਈ ਜਾਂਦੇ। ਇਹ ਦੇਖ ਲਓ 150 ਹਾਊਸ ਪਾਵਰ ਦੇ ਉੱਪਰ ਹੋਣਾ ਘੱਟੋ ਘੱਟ, ਵੱਧੇ ਹੋਣਾ 150। ਤਾਂ ਵੀ ਆਹ ਟੈਂਕਰ 500 ਦਾ, ਟੈਂਕਰ ਨੂੰ ਟਾਇਰ ਦੇਖ ਲਓ ਬੰਨੇ ਲਾਏ ਆਪਣੇ ਇੱਕ ਹਿੱਸੇ ਪਰ 2-2.5-250 ਕੁਇੰਟਲ ਵੇਟ ਪਾ ਲੈਂਦੇ। 100 ਕੁਇੰਟਲ ਵੇਟ ਨੀ ਹੋਣਾ ਸਾਰੇ ਚੀਜ਼ ਲੋਈ ਬਈ। ਅੱਜ ਬਣਾਉਣ ਲੱਗੇ ਖੁਰ, ਆਹ 10-12 ਗਏ ਆ ਖੁਰ ਬਣਾਉਣਾ ਇਹਨਾਂ ਦੇ, ਨਾਲੇ ਲਾ ਦੇਣਾ ਬਾਈ ਬਸ ਇਹਨਾਂ ਨੇ, ਕੋਈ ਮੇਖ ਨੀ ਲਾਉਣੀ। ਆਪਣੇ ਮੇਖਾਂ ਟੋਪੀ ਜਾਂਦੇ ਖੁੜੀਆਂ ਲਾਉਣ ਲੱਗੇ। ਗਰਮ ਕਰਕੇ ਲਾਉਂਗੇ ਜਗਾੜ ਬਾਈ। ਦੇਖੋ ਜਿਹੜੀ ਮਰਜ਼ੀ ਲੱਤ ਨੂੰ ਉਧਰ ਵਾਲੀ ਨੂੰ ਕੁੰਡੀ ਪਾ ਲਈ, ਉਧਰ ਨੂੰ ਚੱਕ ਦੇਣਾ, ਉਧਰ ਨੂੰ ਉਧਰ ਨੂੰ ਆਪਣੇ ਹੁੰਦਾ ਅੱਧਾ ਪਿੰਡ ਇਕੱਠਾ ਹੋ ਜਾਂਦਾ ਖੁਰੀਆਂ ਲਾਉਣ ਆਉਣਾ ਅੱਜ, ਤਾਂ 10 ਜਣਿਆਂ ਨੇ ਬਲਦ ਘੇਰਦੇ ਆ, ਇਕੱਲਾ ਜਣਾ ਕਰੀ ਜਾਂਦਾ ਬਾਈ ਕੰਮ। ਚਲੋ